कमाए, ए दिसै शब्द कमाए, दिसै शब्द कमाए, जिथे हो जाई तू सबनी थाई, जिथे हो जाई तू सबनी थाई, सत्ते साच श्री निवास, सत्ते साच श्री निवास, आदि पुरख सदा तुही, पर दिसै शब्द कमाए, दिसै शब्द कमाए, हर को नाम सदा निर्मलिया, हर को नाम सदा निर्मलिया, एक अत पुराना नाम थिए, सच पुराना नाम थिए, ए नाम ना मैं बहन जे पिंडा तोए, बहन जे पिंडा तोए, सूचे एह ना आखिया, सूचे एह ना आखिया। याद रहे अज असी 17वीं पौड़ी लैनी है जिहदे च बाबे नानक दे सलोक ने और उन्हां ना उदों तू दुहाई चक्की है उन्हां सलोकां ना पर सिखी ना क्या ये श्लोक असी कुरली करके सुट देने रोज़ आसा दी वार पढ़ने पर इन्हें समझना नहीं असी जो श्लोक कहता है असी बाबा तू जो मर्जी कहता रहा असी ये उल्ट रोज़ काम करना महारी कहे सूचे एह ना आखिया बहन जे पिंडा तो केंदे तू कहना असी सुचे होने असी गुरु ग्रंथ साहब दे रौल नहीं कोई लाउण देनी जिन चक उन्हें केसी इशनान करके ना आया जा पहला पिंडा तो के आ बहन जे पिंडा तो बहन जे पिंडा तो ए सुचे ना आ जिन मन वसिया सो सूचे एना आखिया बहन जे पिंडा तो बहन जे पिंडा तो तन सूचा सो आखिया तन सूचा सो आखिया तन सूचा सो आखिया
श्री राग महला पहला तन सुचा सो आखिया तन सुचा सो आखिया जिस मैं साचा नाम जिस मैं साचा सच राती देहरी पै सच राती देहरी जेवा सच सुहा जेवा सच सुहा सच्ची नदरे निहालिया सच्ची नजर निहालिया बहुत न पावे बहुत न पावे मन रे सब दे तरो मन रे सब दे तरो करो चित लाए मन रे सब दे तरो चित लाए मन रे सब दे तरो चित लाए मन रे सब दे तरो चित लाए श्री राग महला पहला रहाओ मन रे सब दे करो चित लाए मन रे सब दे करो चित लाए जिन गुरमुख नाम ना बूझिया जिन गुरमुख नाम ना बूझिया मार जन में आवे जाए मर जन में आवे रहो मन रे सब दे मन रे सब दे तरो चित लाए मन रे सब दे तरो चित लाए गुरमुख जन जिन गुरमुख नाम ना बूझिया जिन गुरमुख नाम ना बूझिया मर जन में आवे जाए मर जन में आवे जाए मन रे सब दे करो चित लाए मन रे सब दे करो चित लाए तन जल बल माटी भया तन जल बल माटी भया श्री राग महला पहला तन जल बल्ले तन जले बले तन जले बले माटी भया तन जले बले माटी भया मन माया मोहे मनूर मन माया मोहे मनूर मनूर ओ सोना हुंदा है जिन्हों सुनियारा सुट दिंदा है वो सड़ जांदा है सोना ऐसा मनूर हो जांदा मुड़ के सोना नहीं बन सकता इस तरह मन साडा माया दी अटैचमेंट नाल मनूर होया पै है महाराज शब्द इत्थों शुरू करते ने कहिंदे जिहड़ा तेरा तन है ये तो जल बल के माटी बन जाना ते तेरा जिहड़ा अंदरला मन है गांह जाना वह भी मनूर होया पिया है वह मनूर सोने नूं सुट दिंदा अगला उहदा कुछ नहीं बनता महाराज इत्थों शब्द सुट दे शुरू कर दे तन जल बल्ले
माटी भया धन जल पल्ले माटी भया मन माया मोहे मनूर मन माया मोहे मनूर औगण फिर लागू भये औगण फेरे लागू भये कूर्व जावे तूर हे कूर्व जावे तूर बिन शब्दे बिन शब्दे परमाइया दुबदा डोबे पूर पूरा दे पूर डुबदे जा रहे खानदान दे खानदान इस दुबदा विच डुबे जा रहे दुबदा डोबे बेड़ी दे पूर नू कहिंदे आ बड़ी बड़ी बेड़ी भारां दी भरमां दी भरी पई आ जिहड़े बेड़ी च पूरे जिहड़ा लोड कीता हुंदा बंदियां दा उहनू पूर कहिंदे आ दुबदा डोबे पूर की आ दुबदा की है छोडो वेस पेख चतराई छोडो वेस पेख चतराई दुबदा ए फल नहीं जिया दुबदा ए फल नहीं जिया दुबदा डोबे पूर दुबदा डोबे पूर फिर कोई तरन का रास्ता भी तो दसो रहाओ च महाराज हम रास्ता दस दे भी तरेगा किदा मन दे सब दे मन दे सब दे तरो चित लाए मन दे सब दे तरो चित लाए भाई रे राम कहो कहो चित लाए भाई रे राम कहो पर कहो चित लाए पर कहो चित लाए कहो चित लाए भाई रे राम कहो कहो चित लाए ए महले पहले दी बाणी पट्टा ने छेती ना फड़ ली सो कहो टल गर से सो कहो टल गर से अहन सहज सुभाए अहन सहज सुभाए दर्शन परसे गुरु के दर्शन परसे गुरु के जन्म मरण दुख जाए जन्म मरण पर एक कम तेनू करना पैना तेनू नाम नू बार बार कहना पैना सो कहो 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 सो कहो टल गुर सेविया ए मेरे गुरु दी सेवा नाम हमारे गुरु की सेवा की नाम नू कहना सो कहो टल गुर सेविया सो कहो टल गुर सेविया मन रे सब दे तरो चित लाए मन रे सब दे तरो चित लाए जिन गुरमुख नाम न बूझिया जिन गुरमुख नाम न बूझिया मर जन में आवे जन में आवे मन रे सब दे तरह चित लाए मन
ਸੂਚਾ ਸੋ ਆਖੀਐ ਤਨ ਸੂਚਾ ਸੋ ਆਖੀਐ ਜਿਸ ਮੇਂ ਸਾਚਾ ਨਾਉ ਦਿਸ ਮੇਂ ਸਾਚਾ ਸਾਡੇ ਤਨ ਕਿਹੋ ਜਿਹੇ ਹੈ ਅੰਧੀ ਕੋਠੀ ਤੇਰਾ ਨਾਮ ਨਹੀਂ ਅੰਧੀ ਕੋਠੀ ਤੇਰਾ ਨਾਮ ਨਹੀਂ ਤੇਰਾ ਨਾਮ ਨਹੀਂ ਅੰਧੀ ਕੋਠੀ ਹੋਰੇ ਨਾਮ ਨਹੀਂ ਅੰਧੀ ਕੋਠੀ ਤਨ ਸੂਚਾ ਸੋ ਆਖੀਐ ਤਨ ਸੂਚਾ ਸੋ ਆਖੀਐ ਜਿਸ ਮੈਂ ਸਾਚਾ ਨਾਉ ਜਿਸ ਮੈਂ ਸਾਚਾ ਨਾਉ ਪੈ ਸੱਚ ਰਾਤੀ ਦੇਹ ਓਰੀ ਪੈ ਸੱਚ ਰਾਤੀ ਦੇਹ ਓਰੀ ਜਿਹਵਾ ਸੱਚ ਸੁਐ ਜਿਹਵਾ ਸੱਚ ਸੁਐ ਸੱਚੀ ਨਦਰੇ ਨਿਹਾਲੀਐ ਪਾਵੈ ਤਾਉ ਬਹੁੜ ਨਾ ਪਾਵੈ ਤਾਉ ਮਨ ਰੇ ਸਭ ਦੇ ਤਰੋ ਚਿਤ ਲਾਏ ਮਨ ਰੇ ਸਭ ਦੇ ਤਰੋ ਚਿਤ ਲਾਏ ਮਹਾਰਾਜ ਅੱਗੇ ਕਮਾਲ ਦੀ ਤੁਕ ਦਿੰਦਾ ਮਹੱਲਾ ਪਹਿਲਾ ਅਮੈਰੀਕਾ 'ਚ ਸਾਰੀ ਦੁਨੀਆ 'ਚ ਕਈ ਥਿਊਰੀਆਂ ਨਿਕਲ ਰਹੀਆਂ ਵੀ ਇਹ ਜੱਗ ਕਿੱਦਾਂ ਬਣਿਆ ਕੋਈ ਕੋਈ ਥਿਊਰੀ ਕੱਢ ਰਿਹਾ ਹੈ ਕੋਈ ਕੋਈ ਥਿਊਰੀ ਕੱਢ ਰਿਹਾ ਵੀ ਇਹ ਜੱਗ ਜਾਂ ਇਨਸਾਨ ਕਿੱਦਾਂ ਬਣਿਆ ਇਹ ਸਾਰੀ ਕੀ ਕੁਛ ਹੋਇਆ ਇਹ ਕਿਸ ਤਰ੍ਹਾਂ ਜ਼ਹੂਰ 'ਚ ਆਈ ਸਾਰੀ ਚੀਜ਼ ਇਹ ਕਿੱਦਾਂ ਬਣੀ ਹੈ ਮਹਾਰਾਜ ਇੱਕ ਤਰ੍ਹਾਂ 'ਚ ਫੈਸਲਾ ਕਰ ਜਾਂਦੇ ਆਪਣੀ ਦਿਵ ਦ੍ਰਿਸ਼ਟੀ ਨਾਲ ਬਾਬਾ ਨਾਨਕ ਇਹ ਸ਼ਬਦ 'ਚ ਉਹ ਸੱਚਾਈ ਦੱਸੀ ਹੈ ਜਿਹੜੀ ਮੈਂ ਅਮੈਰੀਕਾ 'ਚ ਉਹਨਾਂ ਸਾਇੰਟਿਸਟਾਂ ਨੂੰ ਜਾ ਕੇ ਦੱਸੀ ਉਹ ਹੈਰਾਨ ਰਹਿ ਗਏ ਵੀ ਧੰਨ ਬਾਬਾ ਨਾਨਕ ਜਿਹਨੇ ਆਹ ਸੱਚਾਈ ਆਪਣੇ ਸ਼ਬਦ 'ਚ ਦੱਸੀ ਹੈ ਉਹ ਕੀ ਹੈ ਨਾ ਉਹ ਕਹਿੰਦਾ ਸਭ ਤੋਂ ਪਹਿਲਾਂ ਸੱਚ ਸੀ ਦੁਨੀਆ 'ਚ ਸੱਚ ਤੋਂ ਬਾਅਦ ਹਵਾ ਬਣੀ ਹਵਾ ਤੋਂ ਬਾਅਦ ਪਾਣੀ ਬਣਿਆ ਪਾਣੀ ਨੇ ਫਿਰ ਤ੍ਰੈ ਭਵਨ ਸਾਜਿਆ ਆ ਵੈਜੀਟੇਸ਼ਨ ਬਣੀ ਸਾਰੀ ਕਿਉਂ ਸਾਰੀ ਫਿਰ ਚੀਜ਼ ਹੋਰ ਪੈਦਾ ਬਣੀ ਸੱਚੇ 'ਤੇ ਪਵਨਾ ਪਾਇਆ ਪਵਨੇ 'ਤੇ ਜਲ ਹੋਏ ਜਲ 'ਤੇ ਤ੍ਰੈ ਭਵਨ ਸਾਜਿਆ ਔਰ ਫਿਰ ਘੱਟ ਘੱਟ ਦੇ ਵਿੱਚ ਉਹਨੇ ਜੋਤ ਰੱਖ ਦਿੱਤੀ ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜੱਗ ਮੇ ਆਇਆ ਦੇਖੋ ਤੁਸੀਂ ਕੈਸੀ ਸਾਇੰਟਿਫਿਕ ਚੀਜ਼ ਹੈ ਵੀ ਸਭ ਤੋਂ ਪਹਿਲਾਂ ਹਵਾ ਸੀ ਪਵਨ ਕੀ ਸੀ ਸ਼ਬਦ ਸੀ ਕਿਉਂਕਿ ਫਿਜ਼ਿਕਸ ਵੀ ਮੰਨਦੀ ਹੈ ਵੀ ਸਾਰੀ ਦੁਨੀਆ ਸਾਊਂਡ ਤੋਂ ਪੈਦਾ ਹੋਈ ਅਸੀਂ ਵੀ ਮੰਨਦੇ ਹਾਂ ਵੀ ਸਾਡਾ ਏਕਾ ਸੀ ਪਹਿਲਾਂ ਉੱਥੋਂ ਬਾਅਦ ਉਹ ਲਫ਼ਜ਼ ਹੈ ਉਹਨੇ ਧੁੰਨ ਚੱਕੀ ਸ਼ਬਦ ਚੱਕਿਆ ਸਾਰੀ ਦੁਨੀਆ ਬਣਦੀ ਤੁਰੀ ਗਈ ਇੱਕ ਉਹ ਔਰ ਉਹ ਕਿਉਂਕਿ ਉਸ ਲਫ਼ਜ਼ ਦਾ ਮੂੰਹ ਖੁੱਲ੍ਹਾ ਹੈ ਰੱਬ ਇੱਕ ਹੈ ਉਹ ਧੁੰਨ ਰੂਪ ਹੈ ਉਹਨੇ ਧੁੰਨ ਚੱਕੀ ਅਤੇ ਕੀ ਹੋਇਆ ਸੱਚੇ 'ਤੇ ਪਵਨਾ ਭਇਆ ਸੱਚੇ 'ਤੇ ਪਵਨਾ ਭਇਆ ਪਵਨ 'ਤੇ ਜਲ ਹੋਏ ਪਵਨ 'ਤੇ ਜਲ ਹੋਏ ਜਲ 'ਤੇ ਤ੍ਰੇ ਪਵਨ ਸਾਜਿਆ ਤ੍ਰੇ ਪਵਨ ਬਹੁਤ ਵਾਰੀ ਆਉਣਗੇ ਲਫ਼ਜ਼ ਬਾਣੀ 'ਚ ਤ੍ਰੇ ਪਵਨ ਤਿੰਨ ਕੋਠੇ ਮਤਲਬ ਤਿੰਨ ਭਵਨ ਇਹ ਭਵਨ ਕੀ ਹੋਏ ਇਹ ਹੈ ਧਰਤ ਪਤਾਲ ਆਕਾਸ਼ ਹੈ ਮੇਰੀ ਜਿੰਦੜੀਏ ਸਭ ਹਰ ਹਰ ਨਾਮ 'ਤੇ ਆਵੇਰ ਧਰਤੀ ਜਿਹਦੇ ਵਿੱਚ ਸਾਰੀ ਦੁਨੀਆ ਹੈ ਗੋਲ ਹੈ ਧਰਤੀ ਪਤਾਲ ਹੈ ਜਿਹੜਾ ਧਰਤੀ ਦਾ ਅੰਦਰਲਾ ਹਿੱਸਾ ਜਿੱਥੇ ਅੱਗ ਹੀ ਅੱਗ ਪਈ ਹੈ ਰਾਤੀ ਰੁੱਤੀ
थिथी वार पवन पानी जड़ा पौन पानी है तो धरती दे बाहर है अंदर भी है कुछ पर राती रुत्ती थिथी वार जड़िया रातां रुत्तां थिथियां मौसम वैदर्स ये जमीन दे आले दुआले होणगे और जमीन दे उत्ते पानी ते धरती खुशकी है राती रुत्ती थिथी वार पवन पानी अग्नि पताल अग पताल चाहे जिहदे नाल भूचाल आउंदा है जिहदे नाल अग फिरदी है इन्नी जोर दी लावा फिरदा है वह अंदर वो भूचाल आउंदे है। ये महाराज ने अपनी बाणी च पहले ही जप बाणी च लिख दिता अगन पाताल। सो पताल एक है पवन एक है धरती एक धरती दे बाहर जिहड़ा खुला आकाश है जिन्हों ईथर कहिंदे है ये ईथर दीआं वेव चों सब कुछ क्योंकि नेचर हेट्स वैक्यूम किसी भी खाली जगह नहीं है दुनिया च हर थां रब है क्योंकि नेचर दे विच वैक्यूम किते नहीं है इस करके बाकी चीज़ की है खुला जमीन दे आले दुआले वो आकाश है इस करके रेडियो स्टेशन नूं कहिंदे आ आकाश बाणी। ये जिहड़ा आकाश है इहदे थाणी सारियां वेव जां सब कुछ हवा पानी म्यूजिक दियां सब आण के ये ईथर थाणी ये सारा खुला ये तीन भवन है धरत पताल आकाश। महाराज ने कहिंदे फिर तू तेरे भवन साज दित्ते जल ते त्रे भवन साजिया जल ते त्रे भवन साजिया कटे कटे जोत समोए कटे कटे जोत समोए ए निर्मल मैला नाथिया निर्मल मैला नाथिया सब दे रत्ते पत होए ए सब दे रत्ते पत होए सब दे रत्ते पत होए ए पत की है एक दूजी बो लख होए लख होवे लख बीस लख लख गेड़ा आखिए एक नाम जगदीश एत राहे पत बाकी राहे बेपति करके जम ले जाणगे जिहड़ा नाम जप गया उहदी पत बन गई उहनूं जम नहीं हथ पा सकदे जो लख लख गेड़ा आखिए एत राहे पत पवड़ियां चढ़िए होए फिर अकीस फिर तू सुन गल्लां आकाश दियां उह जिहड़ी आकाश बाणी अनहता शब्द बाजंत तेरी उस खुला च बज रिहा है फिर तू आकाश बाणी सुनेगा सुन गल्लां आकाश की ओह फिर आकाश दियां गल्लां तू सुन सकदा पर गेड़े देने पैने तैनू पहला अपनी पत बनाउणी पैनी है। तो महाराज तदे कहिंदे सब दे रत्ते पत होए ए सब दे रत्ते पत होए तदे सारा शब्द रहाओ दे दुआले धुंदा भी किद्दां सी इस पत बनाई है। महाराज कहिंदे मन दे सब दे तरो चित लाए मन दे सब दे तरो चित लाए एह मन साचे संतोखिया ए मन साचे संतोखिया ए नदर करे तिस माए नदर करे तिस माए ए पंच भूत सच पैर ते पंच भूत सच पैर ते जोत सच्ची मन माए ए जोत सच्ची मन माए मन तू जोत स्वरूप है मन तू जोत स्वरूप है हे जोत सच्ची मन माए जोत सच्ची मन माए हे नानक अवगुण विसरे नानक अवगुण विसरे गोरे राखे पा
ਸਤ ਤਾਏ ਗੁਰ ਰਾਖੇ ਸਤ ਤਾਏ ਇਹ ਮਨ ਰੇ ਸਭ ਦੇ ਤਰੋ ਚਿਤ ਲਾਏ ਮਨ ਰੇ ਸਭ ਦੇ ਤਰੋ ਚਿਤ ਲਾਏ ਇਹ ਤਨ ਸੁਚਾ ਸੋ ਆਖੀਏ ਮੈਂ ਸਾਚਾ ਨਾਮ ਜਿਸ ਮੈਂ ਸਾਚਾ ਨਾਮ ਇਹ ਸੂਚੇ ਇਹ ਨਾ ਆਖੀਐ ਸੂਚੇ ਇਹ ਨਾ ਆਖੀਐ ਬਹਿਣ ਜੇ ਪਿੰਡਾ ਬਹਿਣ ਮਨੇ ਮੈਲੇ ਮਨੇ ਮੈਲੇ ਮਨੇ ਮੈਲੇ ਸਭ ਕਿਛ ਮੈਲਾ ਮਨੇ ਮੈਲੇ ਮਹਲਾ ਤੀਜਾ ਸਭ ਮਨੇ ਮੈਲੇ ਸਭ ਕਿਛ ਮੈਲਾ ਮਨੇ ਮੈਲੇ ਮਹਲਾ ਤੀਜਾ ਏ ਮਨੇ ਮੈਲੇ ਸਭ ਕਿਛ ਮੈਲਾ ਮਨੇ ਮੈਲੇ ਸਭ ਕਿਛ ਮੈਲਾ ਤਨੇ ਧੋਤੇ ਮਨ ਅੱਛਾ ਨਾ ਹੋਏ ਸੀ ਇਹ ਤਨੇ ਧੋਤੇ ਮਨ ਅੱਛਾ ਨਾ ਹੋਏ ਕਿੱਡੀ ਹੈਰਾਨਗੀ ਦੀ ਗੱਲ ਹੈ ਜਿਹਦਾ ਇਹ ਸ਼ਬਦ ਹੈ ਉਹ 67 ਸਾਲ ਦੀ ਉਮਰ ਦਾ ਬੁੱਢਾ 12 ਸਾਲ ਉਹਨੇ ਆਪਣੇ ਨੌਜਵਾਨ ਗੁਰੂ ਨੂੰ ਪਾਣੀ ਨਾਲ ਨੜਾਉਂਦਾ ਰਿਹਾ। ਗੁਰੂ ਅਮਰਦਾਸ ਸਾਹਿਬ ਦੀ ਬਾਬਤ ਲਿਖੀ ਹੈ ਜੀ ਉਹ ਗਾਗਰ ਢੋਂਦੇ ਹੁੰਦੇ ਸੀ 12 ਸਾਲ ਅਤੇ ਦਰਿਆ ਦਾ ਪਾਣੀ ਲਿਆ ਕੇ ਆਪਣੇ ਗੁਰੂ ਨੂੰ ਨੜਾਉਂਦੇ ਹੁੰਦੇ ਸੀ। ਕਿੱਡੀ ਝੂਠੀ ਕਹਾਣੀ ਆ। ਔਰ ਉਸ ਗੋਂਦਵਾਲ ਉਸ ਖੰਡੂਰ ਜਿੱਥੇ ਉਹ ਗਾਗਰ ਢੋਣ ਦੀ ਸਟੋਰੀ ਬਣਾਈ ਆ ਉੱਥੇ ਇੱਕ ਥੜਾ ਬਣਾਏ ਆ ਅੱਧ 'ਚ ਜੀ ਦਰਿਆ 'ਚ ਜਾਂਦੇ ਜਾਂਦੇ ਪਹਿਲਾਂ ਗੁਰੂ ਵੱਲ ਪਿੱਠ ਨਹੀਂ ਸੀ ਕੱਢਦੇ ਅਤੇ ਗੁਰੂ ਵੱਲ ਮੂੰਹ ਕਰਕੇ ਪਿਛਲਖੋਰੀ ਤੁਰਦੇ ਸੀ। ਇੱਥੇ ਆਣ ਕੇ ਅਤੇ ਫਿਰ ਸਾਹ ਲੈਂਦੇ ਸੀ ਜਿਹੜੀ ਐਡੀ ਵੱਡੀ ਗਾਗਰ ਭਰੀ ਸੀ। ਉਹ ਫਿਰ ਰੋਜ਼ ਹੀ ਤੜਕੇ ਆਪਣੇ ਗੁਰੂ ਨੂੰ ਕਿਉਂਕਿ ਉਹ ਨੌਜਵਾਨ ਸੀ ਉਹ ਆਪ ਨਹੀਂ ਸੀ ਨਹਾ ਸਕਦਾ ਉਹ ਆਪਣੇ ਚੇਲੇ ਬੁੱਢੇ ਕੋਲੋਂ ਨਾ ਕਹਿੰਦੇ ਸੀ ਚੱਲ ਤੂੰ ਮੇਰੀ ਗਾਗਰ ਲਿਆ ਅਤੇ ਮੈਂ ਉਹਦੇ ਨਾਲ ਨਹਾਉਣਾ ਸੀ। ਉਹ ਵਕੇਲਾ ਵਿਚਾਰਾ ਕਹਿੰਦਾ ਅੱਛਾ ਮੈਂ ਗੁਰੂ ਧਾਰੇ ਆ ਦੇਖੋ ਤੁਸੀਂ ਸਿਰ ਨਹੀਂ ਪੈਰ ਨਹੀਂ ਸਟੋਰੀ ਦੇ। ਔਰ ਉਹ ਗੱਲ ਮਸ਼ਹੂਰ ਕੀਤੀ ਸਾਰੇ ਉਹਨਾਂ ਦਾ ਸ਼ਬਦ ਨਹੀਂ ਸਾਹਮਣੇ ਲਿਆਉਣਾ ਵੀ ਗੁਰੂ ਅਮਰਦਾਸ ਸਾਹਿਬ ਜਿਹੜਾ ਬਲੈਕ ਐਂਡ ਵਾਈਟ 'ਚ ਸਾਨੂੰ ਸ਼ਬਦ ਦੇ ਗਏ ਲਿਖ ਕੇ ਉਹ ਤਾਂ ਕਦੀ ਵਾਚ ਲਈਏ ਵੀ ਉਹ 'ਚ ਕੀ ਲਿਖਦੇ ਮਹਾਰਾਜ। ਉਹ ਫਿਰ ਗਾਗਰ ਜੀ ਜਾ ਕੇ ਕਿਉਂਕਿ ਬੁੱਢਾ ਸਰੀਰ ਸੀ ਫਿਰ ਗਾਗਰ ਨਾ ਉਹ ਇਕੱਲੇ ਹੁੰਦੇ ਸੀ ਅਤੇ ਉੱਥੇ ਚੁਕਾਉਣ ਵਾਲਾ ਕੋਈ ਸੀ ਨਹੀਂ ਹੁੰਦਾ। ਸੂਰਜ ਪ੍ਰਕਾਸ਼ ਦੀਆਂ ਕਥਾ 'ਚ ਲਿਖੇ ਭਾਈ ਵੀਰ ਸਿੰਘ ਨਾਲ ਔਰ ਸਾਰੀਆਂ ਕਹਾਣੀਆਂ 'ਚ ਉਹ ਫਿਰ ਗਾਗਰ ਉੱਥੇ ਦਰਿਆ 'ਤੇ ਲਿਜਾ ਕੇ ਨਾ ਉਹ ਸਾਰੀ ਗਾਗਰ ਸਣੇ ਆਪ ਗਾਗਰ ਨੂੰ ਭਰ ਕੇ ਥੱਲੇ ਪਾਣੀ ਦੇ ਵੜ ਕੇ ਠੰਡੇ 'ਚ ਸਿਆਲ ਨੂੰ ਵੀ ਅਤੇ ਥੱਲਿਓਂ ਸਿਰ 'ਚ ਨਾ ਦੇ ਕੇ ਅਤੇ ਚੱਕਦੇ ਸੀ ਗਾਗਰ ਇਕੱਲੇ ਕਿਉਂਕਿ ਜਿਹੜਾ ਗਾਗਰ ਜਦੋਂ ਭਰੀ ਹੁੰਦੀ ਨਾ ਪਾਣੀ 'ਚ ਭਾਰ ਹੌਲਾ ਹੋ ਜਾਂਦਾ ਉਹਦਾ ਮਹਾਰਾਜ ਫਿਰ ਥੱਲਿਓਂ ਦੀ ਵੜ ਕੇ ਸਿਰ 'ਤੇ ਰੱਖ ਲੈਂਦੇ ਸੀ ਕਿਉਂਕਿ ਚੁਕਾਉਣ ਵਾਲਾ ਕੋਈ ਨਹੀਂ ਸੀ ਲੱਗੇ ਹੁੰਦਾ। ਫਿਰ ਉਹ ਗਾਗਰ ਰੋਜ਼ ਲਿਆ ਕੇ ਅਤੇ ਆਪਣੇ ਗੁਰੂ ਨੂੰ ਇਸ਼ਨਾਨ ਕਰਦੇ ਸੀ ਕਿਉਂਕਿ ਉਹਨਾਂ ਨੇ ਆਹ ਤੁੱਕ ਜੂ ਲਿਖੀ ਹੈ ਤਨ ਧੋਤੇ ਮਨ ਅੱਛਾ ਨਾ ਹੋਏ ਤਨ ਧੋਤੇ ਮਨ ਅੱਛਾ ਨਾ ਹੋਏ ਮਨੇ ਮੈਲੇ ਸਭ ਕਿਛ ਮੈਲਾ ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਵੀ ਬਾਬੇ ਨਾਨਕ ਨਾ ਇਹ ਸਲੋਕ ਦਿੱਤਾ ਪਿੰਡਾ ਸੂਚੇ ਇਹ ਨਾ ਆਖੀਐ ਇਹ ਬਹਿਣ ਜੇ ਪਿੰਡਾ ਸੋਏ
ਕਹਿਣਾ ਤੂੰ ਬਾਬੇ ਨਾਨਕ ਨੂੰ ਦੇਖਿਆ ਲਈ ਹੈ ਬਾਬੇ ਲੈਣੇ ਆਪਣੇ ਗੁਰੂ ਨੂੰ ਕਹਿਣ ਲੱਗੇ ਪਰ ਮੈਂ ਤੇਰਾ ਪਿੰਡਾ ਜ਼ਰੂਰ ਨਲਾਉਣਾ ਰੋਜ਼ ਹੀ ਫਿਰ 12 ਸਾਲ ਗਾਗਰ ਢਾਉਂਦੇ ਰਹੇ ਐਸੇ ਗੁਪਤ ਰਹੇ ਮਹਾਰਾਜ ਨਾ ਕਦੀ ਧਿਆਨ ਨਹੀਂ ਦਿੱਤਾ ਸੰਗਤ 'ਚ ਵੀ ਨਹੀਂ ਮਲੂਮ ਫਿਰ 1 ਸਾਲ ਦਾ ਪਰਨਾ ਦਿੰਦੇ ਹੁੰਦੇ ਸੀ ਉਹ ਪਰਨਾ ਗਾਗਰ ਦੇ ਥੱਲੇ ਜਿਹੜਾ ਹੁੰਦਾ ਸੀ ਮਹਾਰਾਜ ਇੱਕ ਪਰਨਾ ਸਾਲ ਦਾ ਬਖਸ਼ਦੇ ਸੀ ਅਤੇ ਉਹ ਫਿਰ ਅਮਰੂ ਜਿਹੜਾ ਨਥਾਵਾਂ ਸੀ ਨਾ ਉਹਨੇ 12 ਪਰਨੇ ਹੇਠ ਉੱਤੇ ਬੰਨੇ ਵੀ ਇਹ ਗੁਰੂ ਨੇ ਮੈਨੂੰ ਚੀਜ਼ ਦਿੱਤੀ ਹੈ ਅਤੇ ਪਰਨੇ 'ਤੇ ਪਰਨਾ ਬੱਝੀ ਜਾਂਦੇ ਸੀ ਅਤੇ ਉਹ ਵਿੱਚੇ 12 ਸਾਲ 12 ਪਰਨੇ ਹੋ ਗਏ ਉਹਨਾਂ ਦੇ ਸਿਰ ਦੇ ਉੱਤੇ ਵੀ ਗੁਰੂ ਦੀ ਚੀਜ਼ ਦਿੱਤੀ ਪਰੇ ਨਹੀਂ ਕਰਨੀ ਫਿਰ ਹੋਰ ਕਹਾਣੀ ਬਣਾਇਆ ਵੀ ਤਾਲੂ ਦੇ ਵਿੱਚ ਨਾ ਉਹਨਾਂ ਦੇ ਕੀੜੇ ਪੈ ਗਏ ਉਹ ਜੇ ਐਡੇ ਬ੍ਰਹਮ ਗਿਆਨੀ ਸੀ ਉਹ ਕੀੜੇ ਕਿਤੇ ਬਾਹਰ ਖਿਰੜ ਜਾਣ ਕਿਸੇ ਵੇਲੇ ਅਤੇ ਇਹਨਾਂ ਨੇ ਚੱਕ ਚੱਕ ਕੇ ਬਾਹਰ ਉਹ ਬਾਹਰ ਭੁੱਖੇ ਮਰ ਗਏ ਆਹ ਤੁਸੀਂ ਉੱਥੇ ਆ ਜਾਓ ਐਡੇ ਬ੍ਰਹਮ ਗਿਆਨੀ ਸੀ ਵਾਹ ਬਈ ਵਾਹ ਸਟੋਰੀ ਲਿਖ ਉਹ ਫਿਰ ਮਹਾਰਾਜ ਉਹ ਐਡੇ ਬ੍ਰਹਮ ਸੀ ਬੇਟਾ ਵੀ ਉਹ ਕੀੜੀਆਂ ਨੂੰ ਚੁੱਕ ਕੇ ਫਿਰ ਪਾ ਲੈਂਦੇ ਸੀ ਬਾਹਰ ਭੁੱਖੇ ਮਰ ਗਏ ਤੁਸੀਂ ਵਾਹ ਬਈ ਵਾਹ ਐਸੀ ਕਹਾਣੀ ਬਣਾਈ ਆ ਨਹਾਉਣ ਦੀ ਫਿਰ ਉਹ ਜੁਲਾਈ ਦੀ ਖੱਡ 'ਚ ਡਿੱਗ ਪਏ ਉਹ 12 ਸਾਲ ਜਿਹਨੇ ਪੈਰਾਂ ਨਾਲ ਰਾਸਤਾ ਗਾਹਿਆ ਹੋਵੇ ਉਹਨੂੰ ਤਾਂ ਉੱਚੇ ਨੀਵੇਂ ਥਾਂ ਦਾ ਪਤਾ ਹੁੰਦਾ ਉਹ ਡਿੱਗ ਕਿੱਦਾਂ ਪਏ ਉਹ ਐਸੀ ਸਟੋਰੀ ਝੂਠੀ ਬਣਾਈ ਆ ਉਹਨਾਂ ਦੇ ਸ਼ਬਦ ਅਸੀਂ ਕੱਢ ਕੱਢ ਕੇ ਕਾਟ ਕਰ ਰਹੇ ਹਾਂ ਇਹ ਸਾਰੀ ਝੂਠੀ ਝੂਠੀ ਆ ਗੁਰੂ ਅਮਰਦਾਸ ਸਾਹਿਬ ਦੇ ਸ਼ਬਦ ਸੱਚੇ ਹੈ ਕਿ ਮਾਨੇ ਮੈਲੇ ਤਾਨੇ ਧੋਤੇ ਮਨ ਅੱਛਾ ਨਾ ਹੋਏ ਤਾਨੇ ਧੋਤੇ ਮਨ ਅੱਛਾ ਨਾ ਹੋਏ ਇਹ ਇੱਥੋਂ ਬੜਾ ਅਜੀਬ ਸ਼ਬਦ ਹੈ ਗੁਰੂ ਅਮਰਦਾਸ ਸਾਹਿਬ ਸ਼ਬਦ ਇੱਥੋਂ ਸ਼ੁਰੂ ਕਰਦੇ ਮਾਨੇ ਮੈਲੇ ਸਭ ਕਿਛ ਮੈਲਾ ਮਾਨੇ ਮੈਲੇ ਸਭ ਕਿਛ ਮੈਲਾ ਤਾਨੇ ਧੋਤੇ ਮਨ ਅੱਛਾ ਨਾ ਹੋਏ ਤਾਨੇ ਧੋਤੇ ਮਨ ਅੱਛਾ ਨਾ ਹੋਏ ਇਹ ਜਗਤ ਪਰਮੇ ਭੁਲਾਇਆ ਇਹ ਜਗਤ ਪਰਮੇ ਭੁਲਾਇਆ ਵਿਰਲਾ ਬੂਜੈ ਆਹ ਰਹਾਓ ਚ ਸਮਾਉਣ ਲੱਗੀਆਂ ਤੁਕਾਂ ਰਹਾਓ ਕੀ ਕਹਿੰਦਾ ਜਪ ਮਨ ਮੇਰੀ ਹੇ ਜਪੇ ਮਨ ਮੇਰੀ ਜਪੇ ਮਨ ਮੇਰੀ ਤੂੰ ਏਕੋ ਨਾਮ ਜਪੇ ਮਨ ਮੇਰੀ ਤੂੰ ਏਕੋ ਨਾਮ ਫਿਰ ਸਤ ਗੁਰੇ ਦੀਆ ਮੋਕ ਸਤ ਗੁਰ ਦੀਆ ਮੋਕੋ ਏਹੋ ਨਿਧਾਨ ਹੇ ਮੋਕੋ ਏਹੋ ਨਿਧਾਨ ਰਹੋ ਜਪ ਮਨ ਮੇਰੇ ਏਕ ਨਾਮ ਜਪੇ ਮਨ ਮੇਰੇ ਏਕ ਨਾਮ ਸਿੱਧਾਂ ਕੇ ਆਸਣ ਜੇ ਸਿੱਖੇ ਸਿੱਧਾਂ ਕੇ ਆਸਣ ਜੇ ਸਿੱਖੈ ਇੰਦਰੀ ਵਸ ਕਰ ਕਮਾਏ ਇੰਦਰੀ ਵਸ ਕਰ ਕਮਾਏ ਮਨ ਕੀ ਮੈਲ ਨਾ ਉਤਰੈ ਮਨ ਕੀ ਮੈਲ ਨਾ ਮੈਲ ਨਾ ਜਾਏ ਮੈਲ ਨਾ ਜਾਏ ਭਾਈ ਫਿਰ ਕੀ ਕਰੀਏ ਔਰ ਰਹਾਓ ਦੇ ਦੁਆਲੇ ਪਾਵੀਏ ਜਪੇ ਮਨ ਸਤੇ ਗੁਰ ਮੋਕ ਦਿਓ ਇਹ ਨਿਧਾਨ ਮੋਕੋ ਇਹੋ ਨਿਧਾਨ ਜਪੇ ਮਨ ਮੇਰੇ ਤੂੰ
इस मन को होर संयम को नाही, इस मन को होर संयम को नाही। बाणी च बहुत बारी संयम दा लफ्ज आएगा। जे संयम नू असर समझना है तो इको लफ्ज सदा याद रखियो, संयम मैंने रहत नामे। इस मन को संयम को नाही, संयम मैंने रहत मर्यादा। इस मन को संयम को नाही, इस मन को होर संयम को नाही। बिन सतगुर की शरण आए, बिन सतगुर की शरण आए। सतगुर मिलिया उल्टी भई, सतगुर मिलिया उल्टी भई। कहना कछु न जाए, कहना कछु न जाए। जापे मन पण ते नानक सतगुर को मिल दे मरे, पण ते नानक सतगुर को मिल दे मरे, पण ते नानक सतगुर को मिल दे मरे। नानक सतगुर को मिल दे मरे, गुर कै शब्द फिर जीवे कोए, गुर कै शब्द फिर जीवे कोए। ममता की मल उतरे, ममता की मल उतरे। एहो मन हच्छा मैला, मन मैले ये सब किछ मैला, मन मैले। सूचे एहना आखिया, सूचे एहना आखिया। ते बहन जे पिंडा तो बहने जे पिंडा तोए, सूते से ही नानका, सूते से ही नानका। ते जिन मन वसिया सोए, ते जिन मन वसिया सोए। ते सूते ते साचा नावन गुण की सेवा, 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 साचा नावन। पूजो राम
संगत में हर उस्तत है संग साधु मिले प्यारा हम संगत में हर उस्तत है संग साधु मिले प्यारा जान नानक के गुरु सिख पुत हर जपियो हर गंगा जल गंगा जल गुरु गोविंद नाम गंगा जल गुरु गोविंद नाम हे गंगा जल गुरु गोविंद नाम गंगा जल गुरु गोविंद नाम हे गंगा जल गंगा जल गुरु गोविंद नाम गंगा जल गुरु गोविंद नाम हे गंगा जल जान नानक के गुर सिख पुत हार जपियो हार सितारिया नानन जन हे गंगा जल गुरु गोविंद नाम गंगा जल गुरु गोविंद नाम जप तप संयम कर्म न जा नाम जपी प्रभु तेरा गुर परमेश्वर नानक भेट्यो साथ सब गुर पर शबद गुर पीरा शबद गुर पीरा गहर गंभीरा शबद गुर पीरा गहर गंभीरा शबद गुर पीरा
ਗਹਿਰ ਗੰਭੀਰਾ ਸਪਤ ਗੁਰ ਪੀਰਾ ਨਵੇਰਾ ਹਸਾ ਚੈ ਸਭ ਦੇ ਨਵੇਰਾ ਹਸਾ ਚੈ ਸਭ ਦੇ ਨਵੇਰਾ ਸਾ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪੌੜੀ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ ਅਰਜੁਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰ ਰਾਏ ਸ੍ਰੀ ਹਰ ਕ੍ਰਿਸ਼ਨ ਧਿਆਈਐ ਜਿਸ ਜਿੱਠੈ ਸਭ ਦੁੱਖ ਜਾਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਕੋਠੀ ਪਰਮੇਸ਼ਰ ਦਾ ਥਾਨ ਸਾਧ ਸੰਗ ਗਾਵ ਹੈ ਗੁਰੂ ਗੋਬਿੰਦ ਪੂਰਨ ਬ੍ਰਹਮ ਗਿਆਨ ਸਮਝੇ ਸੂਝੇ ਪੜ ਪੜ ਬੂਝੇ ਅੰਤ ਨਿਰੰਤਰੇ ਸਾਚਾ ਸੱਚ ਜੇ ਹੋਏ ਫਰਮਾਇਆ ਕਿਉਂ ਇਦੋਂ ਬੋਲੋ ਹਟਿਆ ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਾਹਿਬ ਜੀ ਕੇ ਪੰਜ ਪਿਆਰੇ ਜੇ ਕੋ ਜੀਓ ਕਹੇ ਉਹਨਾਂ ਕੋ ਜਮ ਕੀ ਤਲਬ ਨਾ ਹੋਈ ਪਿਆਰੇ ਦਇਆ ਸਿੰਘ ਜੀਓ ਧਰਮ ਸਿੰਘ ਜੀਓ ਹਿੰਮਤ ਸਿੰਘ ਜੀਓ ਸਾਹਿਬ ਸਿੰਘ ਜੀਓ ਮੋਹਕਮ ਸਿੰਘ ਜੀਓ ਚਾਰ ਸਾਹਿਬਜ਼ਾਦੇ ਅਜੀਤ ਸਿੰਘ ਜੀਓ ਜੁਝਾਰ ਸਿੰਘ ਜੀਓ ਜ਼ੋਰਾਵਰ ਸਿੰਘ ਜੀਓ ਫਤਿਹ ਸਿੰਘ ਜੀਓ ਦੇਖਿਆ ਆਖ ਬੁਝਾਇਆ ਸਿਫਤੀ ਸੱਚ ਸੁਣਿਓ ਇਨ ਕੋ ਕਿਆ ਉਪਦੇਸ਼ੀਐ ਪੂਰੇ ਗੁਰ ਕੀ ਪੂਰੀ ਜੀਤਿਆ ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕੇ ਆਖਰ ਆਖੈ ਸ਼ਬਦ ਭਾਖੈ ਅਰਧ ਉਰਧ ਦਿਨ ਰਾਤ ਨਾਨਕ ਨਾਮ ਨਾਮ ਜਪ ਜਪਿਆ ਅੰਤਰੇ ਬਾਹਰੇ ਰੰਗ ਗੁਰੇ ਪੂਰੇ ਉਪਦੇਸਿਆ ਨਰਕ ਨਾਹੇ ਸਾਧ ਸੰਗ ਖੱਤਰੀ ਬ੍ਰਾਹਮਣ ਸੂਜ ਵੈਸ ਕੋ ਜਾਪੈ ਹਰ ਮੰਤਰ ਜਪੈ ਨੀ ਸਤੇ ਗੁਰ ਸਭਨਾ ਦਾ ਭਲਾ ਮਨਾਇਆ ਨਾਨਕ ਨਾਮੇ ਚੜ੍ਹਦੀ ਕਲਾ ਤੇਰੇ ਪਾਣੀ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਮੇ ਔਰ ਗੁਣ ਪਾਏ ਏਕ ਗੁਣ ਨਾਹੀ ਅੰਮ੍ਰਿਤ ਛਾੜ ਵਿਖ ਵਿਖ ਖਾਈ ਮਾਇਆ ਮੋਹ ਪਰਮ ਪੈ ਭੂਲੇ ਸੁਤ ਦਾਰਾ ਸਿਓ ਪ੍ਰੀਤ ਲਗਾਈ ਇੱਕ ਉੱਤਮ ਪੰਥ ਸੁਣਿਆ ਗੁਰ ਸੰਗ ਤੇ ਮਿਲੰਤ ਜਮ ਤਰਾਸ ਮਿਟਾਈ ਇੱਕ ਅਰਦਾਸੇ ਪਾਠ ਕੀਰਤੇ ਗੁਰ ਰਾਮਦਾਸ ਰੱਖੋ ਸਰਣਾਈ ਕਰ ਕਿਰਪਾ ਰੱਖੋ ਸਰਣਾਈ ਮੋਹ ਕੋ ਦੇ ਹਰੇ ਹਰ ਜਪਨੀ ਇੱਕ ਅਰਦਾਸ ਪਾਠ ਕੀਰਤੇ ਕੀ ਗੁਰ ਰਾਮਦਾਸ ਰੱਖੋ ਸਰਣਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਰਨ ਵਿਸਾਰਿਆ ਮਰਨ ਵਿਸਾਰਿਆ ਮਰਨ
ਉਸਾਰ ਦੇ ਵੀ ਗਏ
कूड़ा सौदा कर गए गोरी आए पे कोठे मंडप माड़िया चित्ते दिस हैं तौलहार राग महला पहला पोथी पन्ना बाट चित्ते देस है तौलहार चित्ते तौलहार बग्गे बंक द्वार मन खुशी उसारिया कर मन खुशी उसारिया दूजे हित प्यार हैं तौलहार फिर बग्गे बंक द्वार चित्ते तौलहार बग्गे बंक द्वार कर मन खुशी उसारिया कर मन खुशी उसारिया ए दूजे हित प्यार ए दूजे हित प्यार अंदर खाली प्रेम बिन टै ठेरी तन छार अंदर खाली प्रेम बिन टै पाई रे तन तन साथ ना हो पे पाई रे तन तन साथ ना हो राम नाम तन निर्मलो गुरदाते करे प्रभ सोए रहो राम नाम तन निर्मलो गुरदाते करे प्रभ सोए पाइए तन तन साथ न होए पाइए तन तन साथ न होए
मन निर्मलो जे देवे देवन हार बेली गुर करता साथ न होए
वेत चले वेत जावनो वेत जावनो साकत डोल डोलाए बाहरे ढूंढे भी गुच्चिया बाहरे बाहरे ढूंढे भी गुच्चिया घर में वसत सुखाए घर में वसत सुखाए मन मुख है हमें कर्म सी मन मुख है हमें कर्म सी गुरमुख पल्ले पाए ते मन मुख हमें कर्म सी गुरमुख पल्ले पाए पाई दे तन तन साथ न होए पाई दे तन तन साथ न होए साकत निर्गुण आर्या अपना मूल पछाण साकत निर्गुण आर्या अपना मूल पछाण रक्त बिंद का एह तनो अग्नि पासे पेराण अग्नि पासे पेराण पवन कै वसे देहोरी पवन कै वसे देहोरी मस्तक के सच निशान मस्तक के सच निशान वे पाई रे तन तन साथ न हो बहुता जीवन मंगी है ए मुआ न लोड़े कोए बहुता जीवन मंगी है मुआ न लोड़े कोए सुख जीवन दिस आखी है सुख जीवन दिस आखिए ए जिस गुरमुख वसे आ सोए जिस गुरमुख वसे आ सोए नाम बहुने क्या गणी जिस हर गोर दर्श न होए नाम बहुने क्या गणी जिस हर गोर दर्श न होए भाई ये तन तन साथ
ਆਪਣੇ ਨਿਸੇ ਭੁੱਲੀਐ ਜਿਉਂ ਸੁਪਨੇ ਨਿਸੇ ਭੁੱਲੀਐ ਜਬ ਲੱਗੇ ਨਿੰਦਰਾ ਹੋਏ ਜਿਉਂ ਸੁਪਨੇ ਨਿਸ ਭੁੱਲੀਐ ਜਬ ਲੱਗ ਨਿੰਦਰਾ ਹੋਏ ਇਉਂ ਸਰਪਨ ਕੈ ਵਸੇ ਜੀਅੜਾ ਇਉਂ ਸਰਪਨ ਇਉਂ ਸਰਪਨ ਕੈ ਵਸੇ ਜੀਅੜਾ ਸਰਪਨ ਕੈ ਵਸੇ ਜੀਅੜਾ ਅੰਤਰੇ ਹਉਮੈ ਦੋਏ ਇਹ ਗੁਰਮਤਿ ਹੋਏ ਵਿਚਾਰੀਐ ਸੁਪਨਾ ਇਹ ਜਗ ਲੋਏ ਇਹ ਗੁਰਮਤੈ ਇਹ ਵਿਚਾਰੀਐ ਸੁਪਨਾ ਇਹ ਜਗ ਲੋਏ ਭਾਈ ਅਗਨੇ ਮਾਰੈ ਜਲ ਪਾਈਐ ਅਗਨੇ ਮਾਰੈ ਜਲ ਪਾਈਐ ਜਿਉਂ ਬਾਰਕ ਦੁੱਧ ਹੈ ਮਾਏ ਜਿਉਂ ਬਾਰਕ ਦੁੱਧ ਹੈ ਮਾਏ ਬਿਨ ਜਲ ਕਮਲ ਸੋਨਾ ਥੀਐ ਬਿਨ ਜਲ ਕਮਲ ਸੋਨਾ ਥੀਐ ਬਿਨ ਜਲ ਮੀਨ ਮਰਾਏ ਨਾਨਕ ਗੁਰਮੁਖ ਰਸ ਮਿਲੈ ਨਾਨਕ ਗੁਰਮੁਖੇ ਹਰ ਰਸ ਮਿਲੈ ਏ ਜੀਵਾ ਹਰ ਗੁਣ ਗਾਏ ਨਾਨਕ ਗੁਰਮੁਖੇ ਹਰ ਰਸ ਮਿਲੈ ਜੀਵਾ ਹਰ ਗੁਣ ਗਾਏ ਸਹੀ ਧੌਲ ਹਾਰ ਹੇ ਬੱਗੇ ਬੰਕ ਦੁਆਰ ਚਿੱਤੇ
ਪਹਿਲਾਂ ਇਹ ਸ਼ਬਦ ਇੱਥੋਂ ਸ਼ੁਰੂ ਕਰਦੇ ਹਨ ਭਈ ਬੜੀਆਂ ਸਫੈਦੀਆਂ ਸਫੂਦੀਆਂ ਬਾਹਰ ਕਰਾ ਕੇ ਪੇਂਟ ਸ਼ੇਂਟ ਤੂੰ ਬੜੇ ਮਹੱਲ ਕੋਠੀਆਂ ਖੜੀਆਂ ਕਰਦਾ ਅਤੇ ਬੜੇ ਚਿੱਤਰ ਬੂਟੇ ਉੱਤੇ ਪਾ ਕੇ ਤੂੰ ਮਹੱਲ ਐਡੇ ਖੜ੍ਹੇ ਕਰਦਾ ਚਿੱਤੇ ਦਿੱਸੇ ਧੌਲ ਹਰ ਬੱਗੇ ਬੰਕ ਦੁਆਰ ਬੜੀਆਂ ਬੜੀਆਂ ਸਫੈਦ ਕੋਠੀਆਂ ਅਤੇ ਮਨ ਦੀਆਂ ਬੜੀਆਂ ਖੁਸ਼ੀਆਂ ਕਰਕੇ ਬੜਾ ਵਿਉਂਤਨਾ ਤੂੰ ਦੂਜੇ ਹੇਤ 'ਚ ਪਿਆਰ ਲਾ ਕੇ ਇਹਨਾਂ ਕੋਠੀਆਂ ਮੰਡਪ ਤੂੰ ਇਹਨਾਂ ਨੂੰ ਉਸਾਰਦਾ ਹੈ ਪਰ ਤੇਰਾ ਅੰਦਰ ਤਾਂ ਖਾਲੀ ਹੈ ਪ੍ਰੇਮ ਬਿਨਾਂ ਇਹ ਜਿਹੜੀਆਂ ਤੂੰ ਚੀਜ਼ਾਂ ਸਾਰ ਰਿਹਾ ਉਹ ਰਹਾਉ ਦੀ ਤੁੱਕ ਜਾਣ ਕੇ ਕਹਿੰਦੀਆਂ ਵੀ ਇਹ ਤਾਂ ਨਾਲ ਜਾਣੀਆਂ ਨਹੀਂ ਇਸ ਤਰ੍ਹਾਂ ਇਹ ਕੋਈ ਚੀਜ਼ ਨਾਲ ਨਹੀਂ ਜਾਣੀ ਇਸ ਕਰਕੇ ਤੂੰ ਉਹ ਚੀਜ਼ ਸਾਰ ਜਿਹੜੀ ਨਾਲ ਜਾਣੀ ਆ ਉਹ ਕੀ ਹੈ ਰਾਮ ਨਾਮ ਧੰਨ ਨਿਰਮਲ ਪਰ ਆਪ ਨਹੀਂ ਤੂੰ ਲੈ ਸਕਦਾ ਗੁਰਦਾਤ ਕਰੇ ਪ੍ਰਭ ਸਭ ਏਦਾਂ ਜੇ ਇਹ ਧਨ ਉਹ ਲੈਣ ਵਾਲੇ ਹੋਣ ਤੇ ਮਾਲਦਾਰ ਲੋਕ ਸਾਰੇ ਖਰੀਦ ਲੈਣ ਛੇਤੀ ਨਾ ਨਹੀਂ ਉਹਨੇ ਦਾਤ ਕਰਨੀ ਇਸ ਕਰਕੇ ਨਾਮ ਨਾਮ ਧੰਨ ਨਿਰਮਲ ਗੁਰਦਾਤ ਕਰੇ ਪ੍ਰਭ ਸੋਏ ਇਹ ਭਾਈ ਇਸ ਹੈ ਧੌਲ ਹਾਰ ਹੇ ਬੱਗੇ ਬੰਕ ਦੁਆਰ ਬੱਗੇ ਬੰਕ ਕਾਰ ਮਨ ਖੁਸ਼ੀ ਉਸਾਰੀਆਂ ਕਰ ਮਨ ਖੁਸ਼ੀ ਉਸਾਰਿਆ ਢਹਿ ਢੇਰੀ ਜੇ ਢਹਿ ਢੇਰੀ ਤਨ ਛਾਰ ਹੇ ਢਹਿ ਢੇਰੀ ਤਨ ਛਾਰ ਕੋਠੇ ਮੰਡਪ ਮਾੜੀਆਂ ਬੈਠੇ ਕਰ ਪਾਸਾਰਿਆ ਲਾਏ ਬੈਠੇ ਕਰ ਪਾਸਾਰਿਆ ਪੌੜੀ ਦੀ ਅਖੀਰਲੀ ਲਾਈਨ ਪੌੜੀ ਦਾ ਰਹਾਉ ਹੁੰਦਾ ਹੈ ਜਿੱਦਾਂ ਸ਼ਬਦ ਕਿਸੇ ਇੱਕ ਰਹਾਉ ਦੇ ਦੁਆਲੇ ਪਾਉਂਦਾ ਹੈ ਇਸ ਤਰ੍ਹਾਂ ਪੌੜੀ ਦਾ ਸਾਰਾ ਭਾਵ ਅਰਥ ਅਖੀਰਲੀ ਜਿਹੜੀ ਨਿੱਕੀ ਜਿਹੀ ਲਾਈਨ ਹੁੰਦੀ ਹੈ ਉਹਦੇ ਦੁਆਲੇ ਪਾਉਂਦਾ ਹੈ ਇਹ ਬਾਬੇ ਨਾਨਕ ਦੀ 17ਵੀਂ ਪੌੜੀ ਅੱਜ ਲੈ ਰਹੇ ਹਾਂ ਅਤੇ 17ਵੀਂ ਪੌੜੀ ਦੀ ਅਖੀਰਲੀ ਲਾਈਨ ਹੈ ਜੋਬ ਨੇ ਜੋਬਨ ਹਾਰਿਆ ਨਹੀਂ ਹੈ ਨੰਨੇ ਨੂੰ ਸਿਹਾਰੀ ਹੈ ਜੋਬਨ ਹਾਰਿਆ ਨਹੀਂ ਜੋਬਨ ਨਹੀਂ ਹਾਰਿਆ ਜੋਬਨ ਦੇ ਨਾਲ ਤੂੰ ਹਾਰ ਗਿਆ ਜਿਨ੍ਹਾਂ ਨੇ ਜੋਬਨ ਨੂੰ ਜਿੱਤ ਲਿਆ ਹੈ ਜ਼ਿਆਦਾ ਪਾਤਸ਼ਾਹੀਆਂ ਨੇ ਜੋਬਨ 'ਚ ਹੀ ਪਾਇਆ ਹੈ ਕਈ ਕਹਿੰਦੇ ਜੀ ਬਚਪਨ ਵੇਲੇ ਤਾਂ ਨਾਮ ਕੋਈ ਜਪਣਾ ਕੀ ਹੈ ਜਵਾਨੀ ਵੇਲੇ ਖਾ ਪੀ ਲਓ ਲਾਹੇ ਦਾ ਕੰਮ ਹੈ ਬੁੱਢੇ ਬਾਰੇ ਮਾਲਾ ਫੇਰ ਲਾਂਗੇ ਮਾਰਨ ਦੀ ਬਹੁਤੀਆਂ ਪਾਤਸ਼ਾਹੀਆਂ ਨੇ ਜੋਬਨ ਵੇਲੇ ਹੀ ਪਾਇਆ ਇੱਕ ਹੀ ਪਾਤਸ਼ਾਹੀ ਸੀ ਗੁਰੂ ਅਮਰਦਾਸ ਸਾਹਿਬ ਜਿਹਨਾਂ ਨੇ ਬੁੱਢੇ ਵੇਲੇ ਵੀ ਪਾ ਲਿਆ ਫਿਰ ਇੱਕ ਪਾਤਸ਼ਾਹੀ ਬਚਪਨ ਦੀ ਹੈ ਮਹੱਲਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਉਹਨਾਂ ਨੇ ਬੱਚੇ 'ਚ ਹੀ ਪਾ ਲਿਆ ਇਸ ਕਰਕੇ ਸਾਡੀ ਬਾਣੀ ਦੇ ਲਿਹਾਜ਼ ਨਾਲ ਕੋਈ ਉਮਰ ਦਾ ਲਿਹਾਜ਼ ਨਹੀਂ ਕੋਈ ਪਤਾ ਨਹੀਂ ਉਹਨੇ ਅਕਾਲ ਪੁਰਖ ਨਾਲ ਬੱਚੇ ਨੂੰ ਪਹਿਲਾਂ ਲੈ ਜਾਣਾ ਕਿ
जवान नू पहला मर जाना कि बुढ़े ना हली बाद च मरना। इस करके जेड़ा जोबन दा हारना है ना वो इस पौड़ी च लिखे आ भी तू उल्टियां कम्मां च जोबन हार रहा, कोठियां बनाउंदा रहा, सारा जोर जो ला रहा। पौड़ी दे छक्के आउणगे, पहला असीं पौड़ी दी अखीरली लाइन लै लीए भी ये सारे छक्के किहदी चीज़ ते वरदे है, सुना सारे शलोक जिहड़े पिछले है वह की भाव है उन्हां दा जिहड़ा पौड़ी ना लगे, क्योंकि छक्के दे नाल लिखे ही नहीं है। वह असीं गलती पढ़ी जाने आ, बाणी की बेअदबी है नाल वार दे छक्का पढ़ना। जिहड़ा छंद छक्के छंद है ये अलहदा लिखे है, कट्ठे उन्हां दा चौहां चौहां दा एक जुट है, उन्हां दा भाव अलहदा है चौहां दा। इस करके वार नरोल पढ़नी है और वार की अखीरली पौड़ी असी रहाओ बना रहे हैं। भई बुढ़ापा आ गया तो जोबन च भी तू हार गया, जोबन दे नाल तू सारी जिंदगी हार गया। जोबने हारिया, जोबने पहुंचे मरे जाए, जार पहुंचे मरे जाए, जार पहुंचे मरे जाए, बुढ़ापा जार पहुंचे बुढ़ापा मरे जाए। पुत्र नूं कलत कहिंदे घर वाली नूं, पुत कलत मोहित है, पुत कलत मोहित है। अंत बेली को ना सखाई, अंत बेली को ना सखाई, अंत बेली को ना सखाई, बेली को ना सखाई। वो ऐसी गल हुई, वो बुढ़ा बेचारा मर गया, वो लगोटी बंदा सी, होर उन्हूं घर दे पुत ते तियां होर सारी का, वो बेचारा बुढ़ा हो गया, उन्हूं होर कुछ नहीं सी दिंदे। वो लगोटी एक रखदा सी, वो जदों मरन लगा बाणी चाहुंदा लई लगोटी तोड़, वो घर दिया ना जी कीता कहिंदा ओए वो बेचारा बुढ़ा कितने रुपया दो तीन कितने
ਲੁਕੋ ਕੇ ਲਗੋਟੀ 'ਚ ਰੱਖਦਾ ਹੁੰਦਾ। ਉਹ ਨਿਆਣਿਆਂ ਨਾਲ ਨਾ ਉਹਨੂੰ ਕਹਿੰਦੇ ਨੇ ਸਾੜਨ ਤੋਂ ਪਹਿਲਾਂ ਦੀ ਲਗੋਟੀ ਤੋੜੋ, ਉਹਦੇ 'ਚ ਰੁਪਈਏ ਲੱਭਣਗੇ। ਉਹ ਲਈ ਲਗੋਟੀ ਤੋੜ ਗੁਰਬਾਣੀ ਹੈ। ਮਰਨ ਵੇਲੇ ਜਿਹੜੇ ਧੀਆਂ ਪੁੱਤ ਜਾਂ ਮੋਹ ਕਲਤ ਜਿਹਨਾਂ ਨੇ ਤੂੰ ਸਾਰਿਆਂ ਨੇ ਤੁਰਿਆ ਫਿਰਦਾ, ਇਹਨਾਂ ਨੇ ਤੇਰੀ ਲਗੋਟੀ ਵੀ ਤੋੜ ਲੈਣੀ। ਕਿਤੇ ਇੱਥੇ ਤਾਂ ਨਹੀਂ ਰੁਪਈਏ ਲੁਕੋਏ, ਜਾਂ ਬੈਂਕ ਬੈਲੈਂਸ ਦੀ ਕਾਪੀ ਫੋਲਦੇ ਫਿਰਨਾ ਪਿੱਛੋਂ ਵੀ ਕਿਤੇ ਇਹਦਾ ਕਿੰਨਾ ਕੁ ਸੀ ਪਿੱਛੋਂ ਬੈਂਕ ਬੈਲੈਂਸ, ਉਹ ਵੀ ਕਢਾ ਲਈਏ ਸਾਰਾ। ਉਹ ਮਤਲਬ ਇਹ ਐਸੀ ਮਹਾਰਾਜ ਦੀਆਂ ਸੱਚਾਈਆਂ, ਜਿਸ ਤਨ ਲਾਗੇ ਸੋ ਤਨ ਜਾਣ, ਜਿਹਨਾਂ ਨੂੰ ਬੀਤਦੀਆਂ ਹੈ ਨਾ ਉਹਨਾਂ ਨੂੰ ਪਤਾ, ਉਹ ਬਾਣੀ ਦੀ ਸੱਚਾਈ ਸਮਝ ਸਣਗੇ ਵੀ ਅੰਤ ਅੰਤੇ ਬੇਲੀ ਕੁਛ ਨਾ ਸਿਖਾਈ, ਸਗਲ ਸੰਸਾਰਾ ਹੇਤ ਰੋਗ ਕਾ ਹੇਤ ਲੋਗ ਕਾ ਸਗਲ ਸੰਸਾਰਾ ਹੇਤ ਰੋਗ ਕਾ ਸਗਲ ਸੰਸਾਰਾ ਹੇਤ ਕੇ ਬੰਧਨ ਤੋੜ ਨਾ ਸਕੈ ਤਾਂ ਜਮ ਕਰੇ ਖੁਆਰੀ, ਤਾਂ ਜਮ ਕਰੇ ਖੁਆਰੀ। ਉਹਨੂੰ ਲੈ ਜਾਂਦੇ ਜਮ, ਜਿਸ ਵੇਲੇ ਉਹ ਮੁੜ ਕੇ ਰੂਹ ਬਿਲਕ ਬਿਲਕ ਪਿੱਛੇ ਨੂੰ ਮੁੜਦੀ ਹੈ, ਮੈਨੂੰ ਬੱਚਿਆਂ ਨੂੰ ਦੇਖ ਲੈਣ ਦਿਓ, ਮੈਂ ਮੈਨੂੰ ਕਿ ਤੁਸੀਂ ਮੈਨੂੰ ਕਿੱਧਰ ਲਈ ਜਾਂਦੇ ਹੋ। ਉਹ ਕਹਿੰਦੇ ਤੁਰਦਾ ਕਿ ਨਹੀਂ ਗਾਂ, ਧੱਕੇ ਮਾਰ ਮਾਰ ਕੇ ਉਹਨੂੰ ਗਾਂ ਖੁਆਰ ਕਰਕੇ ਲਿਜਾਂਦੇ, ਉਹ ਮੁੜ ਕੇ ਫਿਰ ਉਸ ਹੇਤ 'ਚ। ਅਤੇ ਜੇ ਜਿਉਂਦਾ ਜੀ ਤੋੜ ਲਏ ਤੋ ਐਲੀ ਐਲੀ ਕਰਦਾ ਗਾਂ ਜਾਂਦਾ, ਉਹ ਪਹਿਲਾਂ ਹੀ ਜਿਉਂਦੇ ਹੀ ਜੀ ਤੋੜ ਲਓ ਇਹਨਾਂ ਨਾਲ। ਇਹਨਾਂ ਦੇ ਵਿੱਚ ਵੀ ਰਹੋ ਪਰ ਵਿੱਚ ਰਹਿੰਦਿਆਂ ਹੋਇਆਂ ਇਹਨਾਂ ਦਾ ਫਰਜ਼ ਪੂਰਾ ਕਰੋ, ਪਰ ਹੇਤ ਕੇ ਬੰਧਨ ਤੋੜ ਨਾ ਸਕੈ, ਹੇਤ ਕੇ ਬੰਧਨ ਤੋੜ ਨਾ ਸਕੈ। ਆਓ ਇਹਦੇ 'ਤੇ ਸ਼ਬਦ ਲਾਈਏ, ਜਿਹਨਾਂ ਨੇ ਜਨਮ ਜਿੱਤ ਕੇ ਗਏ ਹੈ ਉਹ ਕਿਸ ਤਰ੍ਹਾਂ ਜਨਮ ਜਿੱਤ ਕੇ ਉਹ ਮਰਨ ਵੇਲੇ ਪਿੱਛੇ ਨਹੀਂ ਬਿਲਕੁਲ ਦੇਖਦੇ ਨਿਆਣਿਆਂ ਨੂੰ ਜਾਂ ਸਾਰਿਆਂ ਨੂੰ, ਉਹ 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 ਕਿੱਦਾਂ ਜਾਂਦੇ ਹਲੀ ਹਲੀ ਕਰਦੇ ਉਹ ਗਾਂ। ਇੱਕ ਆਪਾਂ ਸ਼ਬਦ ਲੈਂਦੇ ਹਾਂ ਮੈਂ ਜਿੱਤਿਓ ਜਨਮ ਅਪਾਰ ਬਹੁਰ ਨਾ ਹਾਰਿਆ, ਮੈਂ ਜਿੱਤਿਓ ਜਨਮ ਅਪਾਰ ਬਹੁਰ ਨਾ ਹਾਰਿਆ, ਮੈਂ ਜਿੱਤੋ ਹਾਰਿਆ ਅਪਾਰ ਬਹੁਰ ਨਾ ਹਾਰਿਆ, ਮੈਂ ਜਿੱਤਿਓ ਜਨਮ ਅਪਾਰ ਬਹੁਰ ਨਾ ਹਾਰਿਆ, ਜਨਮ ਅਪਾਰ ਬਹੁਰ ਨਾ ਹਾਰਿਆ, ਹਰ ਦਰਗੇ ਸੁਭਾਵੰਤ ਬਾਂਤ ਵਾਰਿਆ, ਹਰ ਦਰਗੇ ਸੁਭਾਵੰਤ ਬਾਂ ਲੁਡਾਰੀਆ। ਬਾਂ ਲੁਡਾਰੀਆ ਕਹਿੰਦੇ ਹੈ ਜਿਸ ਵੇਲੇ ਘੋੜ ਛਿੰਝ 'ਚ ਛਿੰਝ ਪੈਂਦੀ ਹੋਵੇ, ਭਲਵਾਨ ਜਿਸ ਵੇਲੇ ਜਿੱਤ ਕੇ ਘੋਲ ਆਉਂਦਾ ਹੈ ਅਖਾੜੇ ਦੇ ਵਿੱਚ, ਉਸ ਵੇਲੇ ਫਿਰ ਉੱਚੀ ਬਾਂਹ ਕੱਢਦੇ ਹੈ ਉਹਦੀ, ਉਹ ਫਿਰ ਬਾਂਹ ਉੱਚੀ ਕਰਕੇ ਸਾਰੇ ਅਖਾੜੇ 'ਚ ਆਵਾਜ਼ ਦਿੰਦਾ ਹੈ ਵੀ ਮੈਂ ਜੇਤੂ ਹੈ। ਇਸ ਤਰ੍ਹਾਂ ਮਹਾਰਾਜ ਨੇ ਕਿਹਾ ਮੈਂ ਉਹਦੀ ਦਰਗਾਹ ਦੇ ਵਿੱਚ ਨਾ ਬਾਂਹ ਤਾਂ ਨੂੰ ਕਰਕੇ ਜਾਂਦਾ ਹਾਂ, ਮੈਂ ਜੀਤਿਓ ਜਨਮ ਅਪਾਰ ਬਹੁਰ ਨਾ ਹਾਰਿਆ, ਮੈਂ ਜੀਤਿਓ ਜਨਮ ਅਪਾਰ ਬਹੁਰ ਨਾ ਹਾਰਿਆ, ਹਰ ਦਰਗੇ ਸੁਭਾਵੰਤ ਬਾਂ ਲੁਡਾਰੀਆ, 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 ਮੈਂ ਜਿੱਤਿਓ ਜਨਮ ਅਪਾਰ ਬਹੁਰ ਨਾ ਹਾਰਿਆ, ਮੈਂ ਜਿੱਤਿਓ ਅਪਾਰ ਬਹੁਰ
पायो सर्व निदान अकथ कथारिया। मैं पायो सर्व निदान अकथ कथारिया। हर दर के सो भवंत भंडारिया। हर दर के सो भवंत भंडारिया। मैं जीत्यो जन्म अपार भरना की ये जड़े जित के जांदे ने जन्म ए अपनी जोर ना जांदे ने। भगत कोई अपनी जोर ना बन सकता है नहीं, ये भी ओदी किरपा ना बनेगा। शब्द इत्थों महाराज शुरू करदे है कि उहनू लभदे कई मर गए ने, भगत बन नू सोचदे ने पर खोजत फिरे असंख अंत ना पारिया। खोजत फिरे असंख अंत ना पारिया। ए खोजत फिरे असंख अंत ना पारिया। खोजत फिरे असंख अंत ना पारिया। इसे ही होए भगत जिना कृपा। इसे ही होए भगत जिना कृपा। मैं उससे हर तो वारी जावा रहाओ च समाउन लगियां तुका लभदे मर गए कई खोजी पर ओही भगत होणगे जिन्हां नूं